ਨਮਸਕਾਰ ਦਰਸ਼ਕੋ, ਮੈਂ ਕਿਰਨ ਵਿਸ਼ੇਸ਼ ਲੈ ਕੇ ਹਾਜ਼ਰਾਂ ਕਰੰਟ ਇਸ਼ੂ ਅਤੇ ਕਰੰਟ ਇਸ਼ੂ ਵਿੱਚ ਗੱਲ ਕਰਦੇ ਕਿ ਲੋਕ ਸਭਾ ਚੁਣਾਵ ਜਿਵੇਂ ਨਜ਼ਦੀਕ ਆਏ ਨੇ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਵੀ ਕਮਰ ਕੱਸ ਲਈ ਹੈ। ਜਗ੍ਹਾ ਜਗ੍ਹਾ 'ਤੇ ਪੁਲਿਸ ਪ੍ਰਸ਼ਾਸਨ ਵੱਲੋਂ ਮੀਟਿੰਗਾਂ ਕੀਤੀ ਜਾ ਰਹੀ ਕਿ ਜਿਹੜੇ ਇਹ ਚੁਣਾਵ ਨੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਕਰਵਾਏ ਜਾ ਸਕਣ। ਇਸ ਦੇ ਚੱਲਦੇ ਹੋਏ ਡੀ ਜੀ ਪੀ ਦਿਨਕਰ ਗੁਪਤਾ ਪਹੁੰਚੇ ਫਰੀਦਕੋਟ ਅਤੇ ਇੱਥੇ ਉਹਨਾਂ ਨੇ ਮੀਟਿੰਗ ਕੀਤੀ ਅਤੇ ਮੀਟਿੰਗ ਵਿੱਚ ਆ ਕੇ ਸ਼ਾਂਤੀਪੂਰਵਕ ਕਿਸ ਤਰੀਕੇ ਨਾਲ ਚੁਣਾਵ ਹੋ ਸਕਦੇ ਨੇ ਇਹਦੇ ਬਾਰੇ ਚਰਚਾ ਕੀਤੀ ਗਈ। ਪੂਰੀ ਜਾਣਕਾਰੀ ਲੈਣ ਲਈ ਸਾਡੇ ਨਾਲ ਇਸ ਸਮੇਂ ਗੁਰਪ੍ਰੀਤ ਫੋਨ ਲਾਈਨ 'ਤੇ ਮੌਜੂਦ ਨੇ। ਉਹਨਾਂ ਕੋਲ ਪੁੱਛਦੇ ਕਿ ਦਿਨਕਰ ਗੁਪਤਾ ਜੀ ਇੱਥੇ ਆਏ ਅਤੇ ਮੀਟਿੰਗ ਵਿੱਚ ਉਹਨਾਂ ਨੇ ਕੀ ਕੁਝ ਕਿਹਾ। ਗੁਰਪ੍ਰੀਤ, ਦਿਨਕਰ ਗੁਪਤਾ ਜੋ ਕਿ ਡੀ ਜੀ ਪੀ ਪੰਜਾਬ ਨੇ, ਉਹ ਫਰੀਦਕੋਟ ਪਹੁੰਚੇ ਅਤੇ ਮੀਟਿੰਗ ਕੀਤੀ ਗਈ, ਇਸ ਮੀਟਿੰਗ ਦੇ ਵਿੱਚ ਕੀ ਚਰਚਾ ਕੀਤੀ ਗਈ ਹੈ? ਹਾਂਜੀ ਸਰ, ਜਿੱਦਾਂ ਕਿ ਹੁਣ ਵਿਧਾਨ ਸਭਾ ਦੀਆਂ ਜਾਂ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਜੀ, ਇਸ ਦੇ ਮੱਦੇਨਜ਼ਰ ਆ ਦਿਓ, ਯਾਨੀ ਕਿ ਕੋਈ ਵੀ ਘਟਨਾ ਨਾ ਵਾਪਰ ਜੇ, ਇਸ ਸੰਬੰਧ ਵਿੱਚ ਯਾਨੀ ਕਿ ਇੱਕ ਪੰਜਾਬ ਦੇ ਆਪਣੇ ਡੀ ਜੀ ਪੀ ਦਿਨਕਰ ਗੁਪਤਾ ਜੀ ਵੱਲੋਂ ਵਿਸ਼ੇਸ਼ ਮੀਟਿੰਗ ਕੀਤੀ ਗਈ, ਕਮਰਾ ਬੰਦ ਮੀਟਿੰਗ ਕੀਤੀ ਗਈ, ਆਲਾ ਦਰਜੇ ਦੇ ਉੱਚ ਅਧਿਕਾਰੀਆਂ ਨਾਲ ਕੀਤੀ ਗਈ ਜੀ। ਜੇ ਅਸੀਂ ਗੱਲ ਕਰਦੇ ਹਾਂ ਗੁਰਪ੍ਰੀਤ, ਮੈਂ ਤੁਹਾਡੀ ਗੱਲ ਕੱਢਦਾ ਕਿ ਜੇ ਅਸੀਂ ਗੱਲ ਕਰਦੇ ਹਾਂ ਇਸ ਮੀਟਿੰਗ ਦੇ ਵਿੱਚ ਦਿਨਕਰ ਗੁਪਤਾ ਜੀ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਵੱਡੇ ਪ੍ਰਸ਼ਾਸਨਿਕ ਅਫਸਰ ਜਾਂ ਪੁਲਿਸ ਅਫਸਰ ਮੌਜੂਦ ਸਨ? ਆਲਾ ਦਰਜੇ ਦੇ ਅਫਸਰ ਸੀ ਸਰ, ਯਾਨੀ ਕਿ ਬਾਸਨਾ ਦਾ ਨੇਮ ਤਾਂ ਨੀ ਪਤਾ, ਯਾਨੀ ਕਿ ਉਹ ਆਲਾ ਦਰਜੇ ਦੇ ਅਫਸਰ ਸੀਗੇ, ਯਾਨੀ ਕਿ ਐਸ ਐਸ ਪੀ ਤੋਂ ਇਲਾਵਾ ਹੋਰ ਵੀ ਯਾਨੀ ਕਿ ਉੱਚ ਅਧਿਕਾਰੀ ਸੀਗੇ, ਯਾਨੀ ਕਿ ਜਿਹੜੇ ਦਿਨਕਰ ਗੁਪਤਾ ਜੀ ਦੇ ਨਾਲ ਸੀਗੇ। ਇੱਕ ਇਸ ਮੌਕੇ ਤੇ ਉਹਨਾਂ ਨੇ ਇੱਕ ਸਰਵਿਸ ਲੈਂਸ ਵੈਨ ਵੀ ਇੱਕ ਦਾ ਨਿਰਫੇਕਣ ਕੀਤਾ ਗਿਆ ਤੇ ਉਹਦੇ ਚ ਕੈਮਰੇ ਲੱਗੇ, ਕਿਉਂਕਿ ਕੋਈ ਵੀ ਘਟਨਾ ਦੂਰ ਤੋਂ ਪਤਾ ਲੱਗ ਜੇ ਉਹ ਵੈਨ ਇੱਕ ਸਰਵੇਖਣ ਕਰੂਗੀ ਵੀ ਚੋਣਾਂ ਦੇ ਮੱਦੇ ਨਜ਼ਰ ਰੱਖਦੇ ਹੋਏ, ਯਾਨੀ ਕਿ ਉੱਥੇ ਦਾ ਜਿਹੜਾ ਚੋਣਾਂ ਦਾ ਮਾਹੌਲ ਹੈ ਉਹਦੇ ਉੱਪਰ ਨਜ਼ਰ ਰੱਖਣ ਵਾਸਤੇ ਇੱਕ ਵੈਨ ਜਿਹੜੀ ਹੈਗੀ ਹੈ ਉਹ ਮੁਹੱਈਆ ਕਰਵਾਈ ਜਾ ਰਹੀ ਹੈ ਪ੍ਰਸ਼ਾਸਨ ਵੱਲੋਂ, ਕਿ ਉਹਦੇ ਵਿੱਚ ਲੱਗੇ ਹੋਏ ਕੈਮਰੇ ਚਾਰੋਂ ਪਾਸੇ ਪੈਣੀ ਨਜ਼ਰ ਰੱਖਣਗੇ, ਕਿਸੇ ਤਰ੍ਹਾਂ ਕੋਈ ਗਲਤ ਗਤੀਵਿਧੀ ਹੁੰਦੀ ਹੈ ਜਾਂ ਨਹੀਂ ਹੁੰਦੀ। ਜੀ ਹਾਂਜੀ, ਹਾਂਜੀ ਉਸ ਬੱਸ ਦੇ ਵਿੱਚ ਯਾਨੀ ਕਿ ਉਸ ਵੈਨ ਦੇ ਵਿੱਚ ਯਾਨੀ ਕਿ ਨਹੀਂ ਚਾਰੇ ਪਾਸੇ ਯਾਨੀ ਕਿ ਵੀ ਕੈਮਰੇ ਲੱਗੇ ਹੋਏ ਵੀ ਕਿਸੇ ਪਾਸੋਂ ਹਰ ਤਰ੍ਹਾਂ ਦੀ ਕਵਰਿੰਗ ਕੈਚ ਕਰ ਸਕਦੇ ਕੈਮਰੇ ਵਿੱਚ, ਉਹਦੇ ਵਿੱਚ ਰਿਕਾਰਡ ਹੋ ਸਕਦੀ ਹੈ ਜੀ, ਉਹਦੇ ਵਿੱਚ ਰਿਕਾਰਡ ਹੋ ਸਕਦੇ ਅਗਰ ਕੋਈ ਗਲਤ ਤੱਤਵ ਜਾਂ ਗਲਤ ਅਨਸਰ ਉੱਥੇ ਜਾ ਕੋਈ ਸ਼ਰਾਰਤ ਕਰਦਾ ਚੋਣਾਂ ਵਾਲੇ ਦਿਨ ਜਾਂ ਅੱਗੇ ਪਿੱਛੇ, ਤਾਂ ਉਹਦੇ 'ਚ ਰਿਕਾਰਡ ਹੋ ਜਾਏਗੀ ਜਿਸ ਦੇ ਉੱਪਰ ਪੁਲਿਸ ਵੱਲੋਂ ਤੁਰੰਤ ਐਕਸ਼ਨ ਲਿਆ ਜਾਏਗਾ, ਇਸ ਤਰ੍ਹਾਂ ਦੀ ਵੀ ਕੋਈ ਗੱਲ ਆਈ ਹੈ? ਹਾਂਜੀ ਹਾਂਜੀ, ਪੁਲਿਸ ਵੱਲੋਂ ਜੇਕਰ ਕੋਈ ਵੀ ਗਲਤ ਅਨਸਰ ਇਸ ਤਰ੍ਹਾਂ ਦਾ ਵਿੱਚ ਉਹਦੇ ਵਿੱਚ ਕੈਮਰੇ ਦੇ ਵਿੱਚ ਕੈਦ ਹੁੰਦਾ ਤਾਂ ਉਸਦੇ ਖਿਲਾਫ਼ ਤੁਰੰਤ ਸਖ਼ਤੀ ਨਾਲ ਕਾਰਵਾਈ ਕੀਤੀ ਜਾਊਗੀ, ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੀ। ਤਾਂ ਉਸ ਤੋਂ ਇਲਾਵਾ ਕਿਸ ਤਰੀਕੇ ਦੇ ਨਾਲ ਇਸ ਮੀਟਿੰਗ ਦੇ ਵਿੱਚ ਇਹ ਕਲੀਅਰ ਕੀਤਾ ਗਿਆ ਕਿ ਪੁਲਿਸ ਪਾਰਟੀਆਂ ਨੂੰ ਤੈਨਾਤ ਕੀਤਾ ਜਾਏਗਾ, ਇਹਦੇ ਬਾਰੇ ਵੀ ਕੋਈ ਵਿਉਂਤਬੰਦੀ ਆਈ ਹੈ ਜਾਂ ਹਲੇ ਇਹਦੇ 'ਚ ਸਮਾਂ ਲੱਗੇਗਾ? ਲੇਕਿਨ ਹਜੇ ਸਰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਏਜੰਟ ਵੈਸੇ ਤਾਂ ਵੈਨ ਨੂੰ ਪੁਲਿਸ ਪ੍ਰਸ਼ਾਸਨ ਹੀ ਚਲਾਊਗਾ, ਯਾਨੀ ਕਿ ਇਹ ਸਾਰੇ ਜਿਹੜੇ ਪੁਲਿਸ ਅਧਿਕਾਰੀ ਜਿਹੜੇ ਉਹਨਾਂ ਦੇ ਇੱਕ ਟੀਮ ਦਾ ਸੰਗਠਨ ਕੀਤਾ ਜਿਹੜੇ ਯਾਨੀ ਕਿ ਇਸ ਤਰ੍ਹਾਂ ਸੀਸੀਟੀਵੀ ਕੈਮਰਾ ਚਲਾ ਸਕਦੇ, ਕੈਦ ਕਰ ਸਕਦੇ, ਜਿਨ੍ਹਾਂ ਨੂੰ ਯਾਨੀ ਕਿ ਇਸ ਮਾਮਲੇ ਬਾਰੇ ਪਤਾ ਕਿ ਆਪਾਂ ਕਿਵੇਂ ਕੈਦ ਕਰਕੇ ਕੈਪਚਰ ਕਰਨੀ, ਉਸ ਤਰ੍ਹਾਂ ਦੇ ਯਾਨੀ ਕਿ ਅਧਿਕਾਰੀ ਸ਼ਾਮਲ ਕੀਤੇ ਗਏ ਆ। ਜਿਹੜੇ ਲੋਕ ਇਸ ਵੈਨ ਨੂੰ ਹੈਂਡਲ ਕਰਨਗੇ ਉਹਨਾਂ ਨੂੰ ਕੋਈ ਖਾਸ ਤਰੀਕੇ ਦੀ ਸਿਖਲਾਈ ਦਿੱਤੀ ਗਈ ਹੈ ਜਾਂ ਕੋਈ ਟ੍ਰੇਨਡ ਬੰਦੇ ਹੀ ਭਰਤੀ ਕਰੇ ਗਏ ਨੇ ਇਸ ਮਾਮਲੇ ਲਈ? ਲੇਕਿਨ ਇਸ ਦੀ ਗੱਲ ਤਾਂ ਕੋਈ ਸਾਹਮਣੇ ਨਹੀਂ, ਬਈ ਟ੍ਰੇਨ ਜਿਹੜੇ ਹੈਗੇ ਅਧਿਕਾਰੀ ਪੁਲਿਸ ਕਰਮਚਾਰੀ ਯਾਨੀ ਕਿ ਇਹਦੇ ਵਿੱਚ ਸ਼ਾਮਲ ਕੀਤੇ ਗਏ ਨੇ, ਸ਼ਾਮਲ ਕੀਤੇ ਗਏ ਨੇ। ਸੋ ਇਸ ਮੌਕੇ ਦੇ ਉੱਪਰ ਡੀ ਜੀ ਪੀ ਦਿਨਕਰ ਗੁਪਤਾ ਜੀ ਨੇ ਕੀ ਕੁਛ ਕਿਹਾ ਕੈਮਰੇ ਅੱਗੇ ਆ ਕੇ, ਉਹ ਵੀ ਤੁਸੀਂ ਸੁਣੋ। ਹਾਂਜੀ, ਅੱਜ ਕਿਹੜੀ ਦੌਰਾ ਲਗਾਇਆ ਅੱਜ ਫਰੀਦਕੋਟ? ਨਹੀਂ, ਮੈਂ ਆਪਣਾ ਵੈਸੇ ਡਿਸਟ੍ਰਿਕਟ ਦੇ ਟੂਰ 'ਤੇ ਸੀਗਾ, ਪਹਿਲਾਂ ਮੈਂ ਗਿਆ ਸੀ ਮੋਗਾ, ਉਹਦੇ ਬਾਅਦ ਫਿਰੋਜ਼ਪੁਰ ਔਰ ਅੱਜ ਇੱਥੇ ਹੁਣ ਫਰੀਦਕੋਟ। ਸੋ ਜਿਹੜੇ ਵੀ ਸਾਡੇ ਗੈਸਟਡ ਅਫਸਰ ਸੀਗੇ, ਕੁਛ ਐਸ ਐਚ ਓ ਸੀਗੇ, ਉਹਨਾਂ ਨਾਲ ਸਭ ਨਾਲ ਗੱਲ ਕੀਤੀ ਹੈ, ਇਲੈਕਸ਼ਨਸ ਰਿਲੇਟਡ, ਡਰੱਗਸ ਰਿਲੇਟਡ, ਕ੍ਰਾਈਮ ਰਿਲੇਟਡ। ਈ ਡੀ ਜੀ ਐਸ ਟੀ ਐਫ ਵੀ ਇੱਥੇ ਮੇਰੇ ਨਾਲ ਆਏ ਹੈਗੇ ਹੈ, ਈ ਡੀ ਜੀ ਲੋਅ ਐਂਡ ਆਰਡਰ ਵੀ ਇੱਥੇ ਆਏ ਹਾਂ। ਸੋ ਇਲੈਕਸ਼ਨਾਂ ਦੇ ਮੁਤਲਕ ਵੀ ਕੀ ਸਾਡੀਆਂ ਪ੍ਰੈਪਰੇਸ਼ਨਸ ਹੈਗੀਆਂ ਹੈ, ਅਤੇ ਦੂਸਰਾ ਉਹਦੇ ਲਈ ਅੱਜ ਮੀਟਿੰਗ ਕੀਤੀ। ਸਰ, ਇਲੈਕਸ਼ਨਾਂ ਵਿੱਚ ਜਿਸ ਤਰੀਕੇ ਨਾਲ ਸ਼ਰਾਬ ਕੁਝ ਦਿਨ ਪਹਿਲੇ ਵੀ ਜਿਹੜਾ ਸਮਾਚਾਰ ਪ੍ਰਾਪਤ ਹੋਏ ਸੀ, ਕੁਛ ਸਪੈਸ਼ਲ ਟੀਮਸ ਬਣਾਈ ਜਾ ਰਹੀਆਂ ਨੇ ਜੋ ਕਿ ਸਿਰਫ ਇਸ ਚੀਜ਼ 'ਤੇ ਨਿਗਾਹ ਰੱਖੇ ਵੀ ਕੁਛ ਨਸ਼ਾ ਵਗੈਰਾ ਨਾ ਵਰਤਾਇਆ ਜਾਵੇ? ਉਹ ਸਾਰਾ ਕੀਤਾ ਜਾਏਗਾ ਜੀ, ਸਾਰਾ ਕੀਤਾ ਜਾਏਗਾ, ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਹੈ, ਉਸ ਮੁਤਾਬਿਕ ਵੀ ਔਰ ਦੂਸਰਾ ਵੀ ਅਸੀਂ ਸਾਰਾ ਕੁਛ ਕਰਾਂਗੇ। ਸੋ ਗੁਰਪ੍ਰੀਤ, ਤੁਸੀਂ ਸਾਨੂੰ ਪੂਰੀ ਜਾਣਕਾਰੀ ਦਿੱਤੀ, ਇਸੇ ਤਰ੍ਹਾਂ ਨਜ਼ਰ ਬਣਾਏ ਰੱਖਣਾ ਕਿਉਂਕਿ ਲੋਕ ਸਭਾ ਚੁਣਾਵ ਨੇੜੇ ਆ ਰਹੇ ਨੇ ਅਤੇ ਸਾਰੀਆਂ ਪਾਰਟੀਆਂ ਆਪਣਾ ਦਮਖਮ ਲਗਾਉਣ ਵਿੱਚ ਲੱਗੀਆਂ ਨੇ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਕਮਰ ਕੱਸ ਲਈ ਗਈ ਹੈ। ਤੁਸੀਂ ਖਬਰਾਂ ਉੱਪਰ ਨਜ਼ਰ ਬਣਾਏ ਰੱਖਣਾ, ਅਸੀਂ ਤੁਹਾਡੇ ਨਾਲ ਸੰਪਰਕ ਵਿੱਚ ਫੇਰ ਆਵਾਂਗੇ। ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸੋ ਪੂਰੀ ਜਾਣਕਾਰੀ ਦੇ ਰਹੇ ਸਨ ਸਾਨੂੰ ਗੁਰਪ੍ਰੀਤ ਫਰੀਦਕੋਟ ਤੋਂ ਕਿ ਕਿਸ ਤਰ੍ਹਾਂ ਡੀ ਜੀ ਪੀ ਦਿਨਕਰ ਗੁਪਤਾ ਜੀ ਇੱਥੇ ਪਹੁੰਚੇ ਅਤੇ ਉਹਨਾਂ ਨੇ ਇੱਕ ਮੀਟਿੰਗ ਦੇ ਦੌਰਾਨ ਇਹ ਕਲੀਅਰ ਕੀਤਾ ਕਿ ਇੱਕ ਵਿਉਂਤਬੰਦੀ ਬਣਾਈ ਗਈ ਹੈ ਜਿਹਦੇ ਨਾਲ ਚੁਣਾਵ ਜਿਹੜੇ ਨੇ ਸ਼ਾਂਤੀਪੂਰਵਕ ਕਰਵਾਏ ਜਾ ਸਕਣ। ਇੱਕ ਵੈਨ ਜਿਹੜੀ ਹੈ ਉਹ ਇੱਥੇ ਛੱਡ ਦਿੱਤੀ ਗਈ ਹੈ ਕਿ ਤੁਸੀਂ ਨਿਗਾਹ ਰੱਖਣੀ ਹੈ। ਉਸ ਵੈਨ ਦੀ ਖਾਸੀਅਤ ਇਹ ਹੈ ਕਿ ਉਸ ਵੈਨ ਦੇ ਚਾਰੋਂ ਤਰਫ ਕੈਮਰੇ ਲੱਗੇ ਹੋਏ ਨੇ ਜੋ ਕਿ ਆਸੇ ਪਾਸੇ ਹਰੇਕ ਤਰ੍ਹਾਂ ਦੀ ਗਤੀਵਿਧੀ ਨੂੰ ਕੈਚ ਕਰਨਗੇ। ਅਗਰ ਕੋਈ ਐਸੀ
गतिविधि होंगी है जो कि गलत आंसर वालों होंगी है तो उससे तुरंत एक्शन भी लिता जा सकता है। सो इस तरह देखते रहो करंट इशू, तो देखते रहना एवन पंजाबी, निरपेक्ष, नवीं सोच।